ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਨੀ ਦਾ ਟੇਸਟੀ ਖਾਣਾ ਚੈਨਲ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਪਪਾਇਆ ਸਮੂਦੀ। ਪਪਾਇਆ ਆਪਾਂ ਜਾਣਦੇ ਹਾਂ ਆਪਣੀ ਬਾਡੀ ਲਈ ਕਿੰਨਾ ਗੁਣਕਾਰੀ ਹੈ, ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਹੁੰਦੇ ਨੇ। ਸੋ ਅਗਰ ਤੁਸੀਂ ਪਪਾਇਆ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਆਪਾਂ ਇਸੇ ਪਪਾਏ ਦੀ ਐਸੀ ਸਮੂਦੀ ਬਣਾਵਾਂਗੇ ਜਿਹਨੂੰ ਪੀ ਕੇ ਨਾਲੇ ਤਾਂ ਤੁਹਾਨੂੰ ਮਜ਼ਾ ਆ ਜਾਏਗਾ, ਇੱਕ ਮੀਲ ਰਿਪਲੇਸਮੈਂਟ ਮਿਲ ਜਾਏਗੀ, ਪਲੱਸ ਤੁਹਾਡਾ ਵੇਟ ਵੀ ਬਹੁਤ ਸੋਹਣਾ ਲੂਜ਼ ਹੋਏਗਾ। ਫਿਟ ਐਂਡ ਫਾਈਨ ਰਹਿਣ ਲਈ ਤੇ ਫੈਟ ਤੋਂ ਫਿਟ ਦੀ ਜਰਨੀ ਨੂੰ ਕੰਪਲੀਟ ਕਰਨ ਲਈ ਇਸ ਰੈਸਪੀ ਨੂੰ ਆਪਣੇ ਮੀਲ 'ਚ ਜ਼ਰੂਰ ਸ਼ਾਮਲ ਕਰੋ। ਹੁਣ ਆਪਾਂ ਤੁਹਾਨੂੰ ਇਹਦੀ ਸਾਰੀ ਰੈਸਪੀ ਦਿਖਾਉਂਦੇ ਹਾਂ ਤੇ ਤੁਸੀਂ ਇੰਜੋਏ ਕਰੋ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੇ ਵੱਲੋਂ ਪਾਈ ਗਈ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਔਨ ਦੀ ਸਪੌਟ ਮਿਲੇ।